कर दू तू खलोती रखी जी।
तेज दौड़। लंबी करके तोड़ चल सारे चक्री पा दो भाई। ना ना
ਬਸ ਠੀਕ ਹੈ, ਚੱਕਰੀ ਪਾ ਦੇ, ਛੱਡ ਦੇ। ਇੱਧਰ ਲਿਆ ਬਰਾਬਰ ਦੇ ਜਾਣ ਦਿਓ ਵਾਲਾ ਨੰਦੀਪੁਰ ਅਤੇ ਮਹਿਮੂਦ ਗੁੱਜਰ ਜੀ। ਅਸਲਾਮ ਵਾਲੇਕੁਮ ਨਾਜ਼ਰੀਨ, ਅੱਜ ਮਾਸ਼ਾਅੱਲਾ ਬਹੁਤ ਹੀ ਪਿਆਰੀ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ, ਸ਼ੌਕੀਨ ਬੰਦਿਆਂ ਵਾਸਤੇ, ਸ਼ੌਕੀਨ ਭਰਾਵਾਂ ਵਾਸਤੇ। ਲੋਕਾਂ ਦਾ ਇਤਰਾਜ਼ ਹੈਗਾ ਸੀ ਜੀ, ਤੁਸੀਂ ਟਾਂਗਿਆਂ ਵਾਲੇ ਵਿੱਚ ਸਾਨੂੰ ਘੋੜੇ ਵਿਖਾਉਂਦੇ ਰਹਿੰਦੇ, ਕਚਰਾ ਹੀ ਵਿਖਾਉਂਦੇ ਰਹਿੰਦੇ ਜੇ, ਅਤੇ ਅੱਜ ਬੜੀ ਮੁਸ਼ਕਲ ਨਾਲ ਅਸੀਂ ਇੱਕ ਜਗ੍ਹਾ ਦੇ ਉੱਤੇ ਆਏ ਹਾਂ ਇਨਸ਼ਾਅੱਲਾ ਤਾਲਾ, ਅਤੇ ਤੁਹਾਨੂੰ ਜਾਨਵਰ ਦਿਖਾ ਰਹੇ ਹਾਂ। ਇਹ ਜਿਹੜੀ ਵੀਡੀਓ ਹੈਗੀ ਇਹ ਹੌਰਸ ਸ਼ੋਅ ਹੈ, ਤੁਹਾਨੂੰ ਅਸੀਂ ਹੌਰਸ ਸ਼ੋਅ ਵਿਖਾਇਆ ਇਨਸ਼ਾਅੱਲਾ, ਸਾਰੇ ਜਾਨਵਰ ਉਹਦੇ ਵਿੱਚ ਦਿਖਾਏ ਨੇ। ਬੜੀ ਆਲਾ ਕਿਸਮ ਦੇ ਘੋੜੇ ਹੈਗੇ ਨੇ, ਦੇਸੀ ਬਰੀਡ ਦੇ ਵਿੱਚ ਨੇ, ਅਤੇ ਮਾਸ਼ਾਅੱਲਾ ਬਹੁਤ ਖੂਬਸੂਰਤ ਨੇ। ਅਤੇ ਜਗ੍ਹਾ ਵੀ ਤੁਹਾਨੂੰ ਅਸੀਂ ਦੱਸ ਦੇਣਾ, ਜਗ੍ਹਾ ਕਿਹੜੀ ਹੈ? ਜਗ੍ਹਾ ਜਨਾਬ ਹੈਗੀ ਹੈ ਜੀ ਗੁਜਰਾਂਵਾਲਾ ਦੇ ਕੋਲ ਹੈ, ਨੰਦੀਪੁਰ, ਅਤੇ ਮਹਿਮੂਦ ਭਾਈ ਦਾ ਡੇਰਾ ਹੈ, ਮਹਿਮੂਦ ਗੁਜਰ ਸਾਹਿਬ ਦਾ ਡੇਰਾ ਹੈਗਾ। ਉਹ ਇਹ ਜਾਨਵਰ ਉਹਨਾਂ ਦੇ ਨੇ, ਅਤੇ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਜਾਨਵਰ ਨੇ ਜਨਾਬ। ਅਤੇ ਅਸੀਂ ਜਿਹੜਾ ਹੈਗਾ ਭਾਈ ਨਾਲ ਗੱਲਬਾਤ ਵੀ ਤੁਹਾਡੇ ਨਾਲ ਕਰਾ ਰਹੇ ਹਾਂ, ਅਤੇ ਮਜ਼ੀਦ ਜਿਹੜੇ ਤੁਹਾਡੇ ਜ਼ਿਹਨਾਂ ਦੇ ਵਿੱਚ ਕੁਐਸਚਨ ਹੈਗੇ ਨੇ, ਔਰ ਲੋਕਾਂ ਨੇ ਜਿਹੜਾ ਤਾਸਰ ਇੱਕ ਗਲਤ ਫੈਲਾਇਆ ਹੋਇਆ ਉਹਦੇ ਬਾਰੇ 'ਚ ਵੀ ਅਸੀਂ ਤੁਹਾਨੂੰ ਹਕੀਕਤ ਤੋਂ ਇਨਸ਼ਾਅੱਲਾ ਅੱਜ ਪਰਦਾ ਉਠਾਵਾਂਗੇ ਇਸ ਵੀਡੀਓ ਦੇ ਵਿੱਚ। ਅਤੇ ਇਸ ਤੋਂ ਪਹਿਲੇ ਤੁਸੀਂ ਅਗਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਵੋ, ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਜਨਾਬ ਤੁਹਾਡੀ ਖਿਦਮਤ ਦੇ ਵਿੱਚ ਆ ਸਕੇ। ਅਤੇ ਚਲੋ ਜਨਾਬ, ਬਿਸਮਿਲ੍ਲਾ ਸ਼ਰੀਫ ਪੜ੍ਹ ਕੇ ਅਤੇ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਅਸਲਾਮ ਵਾਲੇਕੁਮ ਨਾਜ਼ਰੀਨ, ਅੱਜ ਮਾਸ਼ਾਅੱਲਾ ਬੜੀ ਟਾਈਮ ਤੋਂ ਬਾਅਦ, ਬੜੇ ਟਾਈਮ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਜਰਾਂਵਾਲਾ, ਨੰਦੀਪੁਰ, ਗਾਗੇ ਵਾਲੀ, ਮਹਿਮੂਦ ਗੁਜਰ ਦਾ ਡੇਰਾ ਜਨਾਬ ਇੱਥੇ। ਅਤੇ ਮਾਸ਼ਾਅੱਲਾ ਤੁਹਾਨੂੰ ਅਸੀਂ ਜਾਨਵਰ ਦਿਖਾ ਰਹੇ ਹਾਂ, ਬਹੁਤ ਹੀ ਖੂਬਸੂਰਤ ਬਰੀਡ ਔਰ ਦੇਸੀ ਬਰੀਡ। ਅਤੇ ਬੜੇ ਜਿਹੜੇ ਅਹਿਮ ਸਵਾਲਾਤ ਨੇ ਜਿਹੜੇ ਸਾਡੇ ਦੋਸਤ ਮੈਨੂੰ ਕਮੈਂਟਸ ਦੇ ਵਿੱਚ ਕਹਿੰਦੇ ਸੀ ਵਗੈਰਾ ਵਗੈਰਾ ਜੀ, ਅਸੀਂ ਘੋੜਿਆਂ ਨੂੰ ਇੰਨਾ ਰਾਸ਼ਨ ਪਾਈਦਾ, 15,000, 20,000, 50,000, ਮੁਖਤਲਿਫ ਆਪਣੀ ਆਪਣੀ ਜਨਾਬ ਸੋਚ ਹੈਗੀ ਹੈ। ਲੇਕਿਨ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਕਿ ਘੋੜਿਆਂ ਦਾ ਸ਼ੋਅ ਦਿਖਾਇਆ, ਇਹ ਵੀਡੀਓ ਦੇ ਵਿੱਚ ਘੋੜਿਆਂ ਦਾ ਸ਼ੋਅ ਦਿਖਾਇਆ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਇਹ ਸ਼ੋਅ ਕੈਸਾ ਲੱਗਿਆ, ਔਰ ਮਜ਼ੀਦ ਜਿਹੜੇ ਤੁਹਾਡੇ ਸਵਾਲ ਨੇ ਕਿ ਇਹ ਘੋੜਿਆਂ ਦਾ ਅਸਲ ਖਰਚਾ ਕਿੰਨਾ, ਕਿਆ ਇੱਕ ਬੰਦਾ ਰੱਖ ਵੀ ਸਕਦਾ, ਨਹੀਂ ਰੱਖ ਸਕਦਾ? ਔਰ ਸਾਡੇ ਦੋਸਤਾਂ ਨੇ, ਕਈਆਂ ਨੇ ਇਹ ਤਾਸਰ ਫੈਲਾਇਆ ਹੋਇਆ ਕਿ ਜੀ ਇਹਨਾਂ ਦਾ ਖਰਚਾ ਹੀ ਇੰਨਾ ਹੈਗਾ, ਬੰਦਾ ਰੱਖ ਹੀ ਨਹੀਂ ਸਕਦਾ।
ये भी असं सवाल पूछांगे इंशाल्लाह उस बंदे को जेड़े इस फील्ड दे विच गुजर रहे हैं और इस फील्ड दे विच काम कर रहे हैं और माशाल्लाह बहुत अच्छा काम कर रहे हैं। उन्होंने शौक नूं अल्लाह पाक होर वधावे और तरक्की देवे। तो चलो जी बिस्मिल्लाह शरीफ पढ़ के वीडियो शुरू कर जी। अस्सलाम वालेकुम जनाब। वालेकुम सलाम जनाब। मेरे वीर होर सारी खैर खरीयत है जनाब। पहले तो अपना साडे नाज़रीन नूं अपना जिहड़ा है इसमें ग्रामी दसो, अपना नाम दसो, तुहाडा नाम की? मेरा नाम सुफियान है, वालद महमूद हसैन, कौम गुजर, पिंड गागे वाली, जिला गुजरांवाला। तो जनाब तुसी पहले ये मैनू दसो कि ये शौक तुहानू किवें पै गया ते कदों तो पै गया? बस इंज ही बचपन तो असी जिहड़ा ना एक अद्धा घोड़ा रखिया सी ते हुण काफ़ी ज़्यादा ज्यों ज्यों उम्र वधदी गई है फिर शौक ज़्यादा वधदा गया ते हुण माशाल्लाह 8-10 जानवर ने। ते ये शौक माशाल्लाह बहुत अच्छा शौक है, अल्लाह पाक इस शौक नूं होर वधावे। ते तुसी ये जरा दसो कि माशाल्लाह लोगों दे विच कई दफ़ा देखा है कि लोग कहिंदे ने कि जी घोड़े का खर्चा बहुत है, और कई दफ़ा कमेंट्स दे विच भी लोगों ने मैनू कहा कि जनाब तुसी पुछो कि ये घोड़ा किन्ना क खर्चा लैंदा, एक घोड़े दे उत्ते औसत जिहड़ा है वह किन्ना क खर्चा आ जाता है? ये बस लोग एक दूसरे का शौक घटाने वास्ते आ छड़दे ने जी। एक बंदे दी मैं यूट्यूब ते वीडियो वेखी है, मैं 15,000 डेली दा रोजाना दा मतलब कि पाना घोड़े एक नूं, ते सब झूठ मारदे ने। असी ओही बंदा असी क्यों ना नहीं लैना चाहते? वो जिहड़ा बंदा है ना वो सानू घोड़ा देइए 3 महीने, उस तो बाद वो खर्चा देइए 10-15,000 पूरे महीने का, तो घोड़ा भी आके वेख लेगा, अपनी सेहत भी उहदी वेख लेगा, जदों उहदे डेरे ते होएगा तो इत्थे भी आके वेख लेगा। साढ़े माशाल्लाह डंगरां दी सेहत वेख लो, 10-12,000 रुपया जिहड़ा ना महीने का राशन फीस डंगर का साडा हुंदा है। यानी कि महीने का अगर घोड़िया नूं इस्तेमाल कराया जाए तो 10,000 रुपया एक घोड़े ते खर्चा आंदा, बड़ा अच्छा बेबा खर्चा 10,000 है। वेख लो तुहाडे सामने ही ने जानवर, 10,000 रुपया खा के ते ऐ सेहत इन्हां दी, अगू तुसीं हिसाब ला लो कमज़ोर ने या ठीक ने या जिस तरह भी तुसीं मुनासिब समझो। अच्छा एक होर सवाल है कि लोग कहते हैं जी कि घोड़ा जिहड़ा है इन्हां दे रेट बड़े ने, मंडियां च रेट ने या जिथे भी लैन जाइए, पहला नुकरे दी ते अजकल असीं नुकरे दी मैं तुहानूं पहला गल करना। हाँ जी, नुकरा घोड़ा माशाल्लाह तुहाडे कोल घोड़ा खड़ा माशाल्लाह, इहदे विच कोई कमी नहीं, माशाल्लाह खूबसूरत है। इहो ही घोड़ा जी असीं गल करिए तो लोग कहिंदे ने जी इहना तो 6 लाख रुपया दे दिओ, इहना तो 7 लाख रुपया दे दिओ, इह की सीन हैगा? इह व्यापारी इवें करदे ने जां कि उंजी उह बस रेट चढ़ाए हुए ने? इह बस लोकां दा शौक घटाउण वास्ते पाकिस्तान वधांदे नहीं है घटाउंदे ने। इह घोड़ा हुण मैं सारे खर्चे पा के 3.5 लाख दे विच घर पिया सी, सानूं 4 साल उम्र है जी। उस तो बाद सारे जानवरों का तुहानूं मैं रेट दसना वा, कोई 3 लख नहीं है, कोई 4 लख नहीं, कोई 2 लख की भी असी घोड़ी नहीं लिया है। तो यह घोड़ा जिहड़ा तुहाडे कोल नुकरा खला ये कित्थों लिया सी ते किन्ने दा लिया सी? ये लिया सी असी फैसलाबाद जिला इत्थे दा झंग की तहसील है, कोई पिंड का मैनू नहीं ज़हन च है, उत्थों आया घोड़ा है। तो नैट पर चढ़िया सी, एक बार वो बंदा दे के मुकर भी गया सी, दूसरी बार मैं जाके लिया 3.5 विच पिया सी सानू पहुँच, 3.5 लाख रुपए च पै गया, 3.5 लाख रुपए घर पिया सी पहुँच जी। ठीक हो गया। तो यह घोड़ियाँ ने साडे कोल उड़ा लिया घोड़ी, इधर यह घोड़ी भी वेख लो, यह घोड़ी मैं लियांदी सी फैसलाबाद जी, यह 1,25,000 च आई जी। 1,25,000 दी लियांदी? 1,25,000 च आई है। उंज ही दुनिया कहती रहती है 4 लख की घोड़ी है, फिर घोड़ी फिर 5 लख की घोड़ी आई है साड़ी, 4 लख की घोड़ी आई है, 1,25,000 की है। 1,25,000 रुपए की तुम लैके आए? 1,25,000 रुपए की। हाँ जी घोड़ी। तो इस टाइम जो ली सी उदों की उम्र किन्नी थी, हुण इहदी उम्र किन्नी? उदों इहदी उम्र 4 साल सी, हुण 5 लगी साडे कोल, 5 लगी, इहनूं 1.5 साल हो गया, 1.5-2 साल साडे कोल इस घोड़ी नूं। ते सुमना वाली भी हैगी? इनू हूँ 6वां महीना, 20 तरीक नूं 6वां महीना चैक होई है, लपाटरी चैक होई है, कोई ओसरा नहीं है कि गब्बन असी कराई है, पता नहीं है कि नहीं, पक्की गब्बन है। ठीक है। हाँ जी। तो अच्छा ये हो गया 1,25,000 की? 1,25,000 की। लो जनाब नाज़रीन असी तुहानू नाल दी नाल अपडेट्स भी देंदे पए आ, ते माशाल्लाह तुहानू डंगरां दीआं कीमतां भी जिहड़ियां रियल डंगरां दीआं जानवरां दीआं कीमतां ने इंशाल्लाह उह तुहानू दसदे पए आ, कोई इहदे विच बपारियां वाला नहीं। तो यह जनाब जिहड़ा माशाल्लाह वछेरा हैगा बहुत खूबसूरत है,
ਤੇ ਤੁਸੀਂ ਇਹ ਦੱਸੋ ਇਹਦੇ ਬਾਰੇ ਚ ਦੱਸੋ ਇਹ ਕਿੰਨੇ ਦਾ ਲਿਆ ਸੀ ਇਹ ਵਿਸ਼ੇਰਾ ਸਾਡੇ ਘਰ ਦਾ ਅੱਛਾ ਇਹਦੀ ਮਾਂ ਵੀ ਮੁੱਲ ਆਈ ਸੀ ਪਿਓ ਵੀ ਦਾ ਮੁੱਲ ਆਇਆ ਸੀ ਇਹ ਘਰ ਦਾ ਸਾਡੇ ਘਰ ਦਾ ਅਸੀਂ ਆਪੇ ਹੀ ਗੱਬਣ ਕਰਾਈ ਸੀ ਘੋੜੀ ਘਰ ਸੋਈ ਇਹ ਤਕਰੀਬਨ 18 ਕੁ ਮਹੀਨਿਆਂ ਦਾ ਹੋ ਗਿਆ ਇਹ 18 ਮਹੀਨੇ ਦਾ ਹੋ ਗਿਆ ਇਹ ਸਾਡੇ ਘਰ ਦਾ ਇਹ ਘਰ ਦਾ ਵਿਸ਼ੇਰਾ ਹਾਂਜੀ ਠੀਕ ਹੋ ਗਿਆ ਪੂਰਾ ਲਿਆ ਬਲਾਵਲ ਇੱਧਰ ਤੇ ਹੋਰ ਜਨਾਬ ਇਹ ਜਿਹੜੀ ਚੀਨੀ ਵਿਛੇਰੀ ਹੈਗੀ ਇਹ ਜਿਹੜੀ ਚੰਬੀ ਘੋੜੀ ਹੈ ਇਹ ਸਾਡੇ ਕੋਲ ਹੁਣ ਗੱਬਣ ਹੋਈ ਹੈ ਤਕਰੀਬਨ ਇਹਨੂੰ ਇਹ ਦੂਸਰਾ ਮਹੀਨਾ ਲੱਗਾ ਚੈੱਕ ਨਹੀਂ ਹੋਈ ਹੈ ਠੀਕ ਹੈ ਇਹ ਆਈ ਸੀ 1,70,000 ਰੁਪਏ ਦੀ 1,70,000 ਦੀ ਇਹ ਕਿਹੜੀ ਮੰਡੀ ਦੇ ਵਿੱਚੋਂ ਲਈ ਹੈ ਇਹ 4 ਸਾਲ ਉਮਰ ਆ ਵੀ ਉਧਰੋਂ ਝੰਗ ਵੱਲੋਂ ਲਿਆਂਦੀ ਅਸੀਂ ਫੇਰ ਟੁਰ ਕੇ ਜਾਨਵਰ ਲਿਆਂਦੇ ਆ 1,70,000 ਰੁਪਏ ਦੀ ਫੇਰ ਤੇ ਇੱਕ ਹੋਰ ਤੁਸੀਂ ਮੈਨੂੰ ਕਿਹਾ ਸੀ ਕਿ ਅੰਮੀਪੁਰ ਮੰਡੀ ਦੇ ਵਿੱਚੋਂ ਅਸੀਂ ਘੋੜੀ ਲਿਆਂਦੀ ਮੁਸ਼ਕਿਲ ਉਹ ਘੋੜੀ ਲਿਆਂਦੀ ਅੰਮੀਪੁਰ ਬੰਗਲੇ ਲਿਆ ਬੇਟਾ ਇੱਧਰ ਲਿਆ ਇੱਥੇ ਲਿਆ ਲਓ ਜੀ ਇਹ ਮੁਸ਼ਕੇ ਰੰਗ ਦੀ ਘੋੜੀ ਹੈ 4 ਸਾਲ ਉਮਰ ਹੈ ਇਹਦੀ ਵੀ ਇਹਦੀ 4 ਸਾਲ ਉਮਰ ਜੇ ਤੇ ਇਹ ਕ੍ਰਾਸ ਵੀ ਹੋ ਗਈ ਇਹ ਸੁਣਾ ਲਈ ਇਹ ਕ੍ਰਾਸ ਹੈ ਇਸ ਨੁਕਰੇ ਘੋੜੇ ਕੋਲੋਂ ਇਹ ਤੀਸਰਾ ਮਹੀਨਾ ਇਹਨੂੰ ਲੱਗਾ ਹੈ ਗੱਬਣ ਚੈੱਕ ਹੋ ਗਈ ਹੈ ਠੀਕ ਹੋ ਗਈ ਇਹ ਪੱਕੀ ਗੱਬਣ ਹੈ ਤੇ ਇਹ ਕਿੰਨੇ ਦੀ ਲਿਆਂਦੀ ਜੀ ਇਹ 1,65,000 ਦੀ ਆਈ ਸੀ 1,65,000 ਰੁਪਏ ਦੀ ਹਾਂਜੀ ਲਓ ਜੀ ਨਾਜ਼ਰੀਨ ਦੇਖੋ ਮਾਸ਼ਾਅੱਲਾ 1,65,000 ਰੁਪਏ ਦੀ ਘੋੜੀ ਆਈ ਹੈ ਔਰ ਉਹਨਾਂ ਨੇ ਆਪਣੇ ਜਿਹੜਾ ਹੈਗਾ ਇਹ ਨੁਕਰਾ ਘੋੜਾ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਜੇ ਖੜੋਤਾ ਇਹਦੇ ਕੋਲੋਂ ਇਹ ਮਾਸ਼ਾਅੱਲਾ ਇਹਨਾਂ ਨੇ ਕ੍ਰਾਸ ਵੀ ਕਰਾ ਲਈ ਹੈ ਔਰ ਉਹ ਠਹਿਰ ਵੀ ਗਈ ਹੈ ਤੇ ਲਓ ਜਨਾਬ ਇਸ ਤੋਂ ਬਾਅਦ ਜਿਹੜੀ ਘੋੜੀ ਤੁਸੀਂ ਲਿਆਂਦੀ ਉਹ ਕਿਹੜੀ ਜੇ ਉਹ ਇੱਕ ਘੋੜੀ ਲਿਆਂਦੀ ਇਹ ਬੱਚੀ ਲਿਆਂਦੀ ਸੀ ਅਸੀਂ ਇਹ ਤਕਰੀਬਨ ਛੋਟੀ ਜਿਹੀ ਸੀ ਜੀ ਜੀ ਤੇ ਇਹਦੀ ਸਾਡੇ ਕੋਲ ਲੱਤ ਟੁੱਟ ਗਈ ਹੋ ਗਲੀ ਅੱਛਾ ਲੱਤ ਟੁੱਟ ਗਈ ਇਹਦੀ ਲੱਤ ਟੁੱਟ ਗਈ ਇਹ ਲੋਕੀ ਕਹਿੰਦੇ ਨੇ ਕਿ ਲੱਤ ਜੁੜਦੀ ਨਹੀਂ ਤੇ ਇਹ ਵੇਖ ਲਓ ਤੁਹਾਡੇ ਸਾਹਮਣੇ ਲੱਤ ਵੀ ਜੁੜੀ ਹੈ ਲੋਕੀ ਮੈਨੂੰ ਕਹਿੰਦੇ ਹਨ ਇਹਨੂੰ ਫਾਇਰ ਮਾਰ ਛੜ ਇਹਨੂੰ ਬਾਹਰ ਸੁੱਟ ਛੜ ਅਸਤਗਫਰ ਅੱਛਾ ਇਹਦੀ ਸਾਲ ਪੂਰਾ ਇਹਦੀ ਸਾਂਭ ਕੀਤੀ ਅਸੀਂ ਟੋਰ ਇਹਨੂੰ ਉਹ ਇਦਾਂ ਨੂੰ ਕੱਢ ਕੋਈ ਬੰਦਾ ਸਾਬਤ ਕਰਦੇ ਇਹਦੇ 'ਚ ਲੰਗਾ ਹੋਏ ਲੰਗਾਉਂਦੀ ਹੋਏ ਟੁਰਦੀ ਫਿਰਦੀ ਨੱਸਦੀ ਭੱਜਦੀ ਨਾ ਹੋਏ ਇਹ ਲੱਤ ਟੁੱਟੀ ਮੈਂ ਜੋੜੀ ਇਸ ਘੋੜੀ ਦੀ ਬੱਚੀ ਹਲੇ ਹੁਣ ਹੈ ਤਕਰੀਬਨ 35 ਕੁ ਮਹੀਨਿਆਂ ਦੀ ਹੋਈ ਹੁਣ ਬਿਲਕੁਲ ਸਹੀ ਇਹ ਅੱਲਾਹ ਤਾਲਾ ਤੁਹਾਨੂੰ ਅਜਰ ਦੇਵੇ ਜੀ ਹਾਂਜੀ ਤੁਸੀਂ ਜਿਹੜਾ ਲੋਕਾਂ ਦੀ ਆਖੇ ਨਹੀਂ ਲੱਗੇ ਤਾਂ ਤੁਸੀਂ ਆਪਣੇ ਜ਼ਮੀਰ ਦੀ ਆਵਾਜ਼ ਸੁਣੀ ਹੈ ਹਾਂਜੀ ਅਤੇ ਅੱਲਾਹ ਪਾਕ ਤੁਹਾਨੂੰ ਇਹਦਾ ਅਜਰ ਜ਼ਰੂਰ ਇਨਸ਼ਾ ਅੱਲਾਹ ਤਾਲਾ ਦੇਗਾ ਜਾਨਵਰ ਦੀ ਤੁਸੀਂ ਬੜੀ ਮਿਹਨਤ ਕੀਤੀ ਹੈ ਅਤੇ ਲਓ ਜਨਾਬ ਮਾਸ਼ਾਅੱਲਾ ਵੀ ਤੁਸੀਂ ਜਿਹੜੀ ਸਾਨੂੰ ਗੱਲ ਦੱਸ ਦਿੱਤੀ ਕਿ ਲੋਕ ਕਹਿੰਦੇ ਨੇ ਜੀ ਘੋੜੀ ਨੂੰ ਐਂ ਕਰ ਦਿਓ ਮਾਰ ਦਿਓ ਅਤੇ ਤੁਸੀਂ ਇਹ ਨਹੀਂ ਕੀਤਾ ਬੜਾ ਅੱਛਾ ਨਿੱਕੀ ਦਾ ਕੰਮ ਕੀਤਾ ਅਤੇ ਜਨਾਬ ਦੂਸਰੀ ਜਿਹੜੀ ਆ ਮਾਸ਼ਾਅੱਲਾ ਖੁੱਲ੍ਹੇ ਰੰਗ ਦੀ ਬਹੁਤ ਹੀ ਪਿਆਰੀ ਘੋੜੀ ਹੈ ਔਰ ਬਹੁਤ ਪਿਆਰਾ ਬੱਚਾ ਬੱਚੀ ਉਹਦੀ ਵਛੇਰੀ ਜਿਹੜੀ ਹੈਗੀ ਹੈ ਇਹ ਇਹਦੇ ਬਾਰੇ 'ਚ ਦੱਸੋ ਕਿ ਇਹ ਘੋੜੀ ਜਿਹੜੀ ਇਹ ਕਿੰਨੇ ਦੀ ਲਈ ਇਹ ਜਨਾਬ ਇਹ ਤਕਰੀਬਨ ਇਹਨੂੰ ਵੀ 2 ਸਾਲ ਹੋ ਗਏ ਨੇ ਸਾਡੇ ਕੋਲ ਇਹ 4 ਸਾਲ ਉਮਰ ਸੀ ਹੁਣ 5 ਲੱਗੀ ਆ ਘੋੜੀ ਹੁਣੇ 5 ਲੱਗੀ ਹੁਣ ਲੱਗੀ ਸਾਡੇ ਕੋਲ ਮੈਂ ਘੋੜੀ ਘੋੜਾ ਲਿੰਦਾ ਹੀ ਦੋਂਦਾ ਚੋਗਾ ਵਾਂ ਬਸ ਠੀਕ ਹੈ ਪੱਕਾ ਘੋੜਾ 5 ਲੱਗਿਆ ਮੈਂ ਲਿੰਦਾ ਹੀ ਨਹੀਂ ਹੈ ਭਾਵੇਂ ਸੋਨੇ ਵਰਗਾ ਹੋਏ ਠੀਕ ਹੈ ਇਹ ਕਿੰਨੇ ਦੀ ਆਈ ਜੀ ਇਹ ਪਿਛਲੇ ਸੂਏ ਸੂਈ 1,80,000 ਦੀ ਆਈ ਸੀ 1,80,000 ਦੀ ਅਤੇ ਕਿੰਨੇ ਸੂਏ ਲੈ ਲਿਆ ਜੀ ਤੁਸੀਂ ਇਹ ਪਿਛਲਾ ਸੂਆ ਸੂਈ ਸੀ ਪਿਛਲੇ ਘਰ ਦੀ ਗੱਬਰ ਨਿਕਲੀ ਸੀ ਹੈ ਅੱਛਾ 6 ਮਹੀਨੇ ਦੀ ਪਿਛਲੇ ਘਰ ਦੀ ਗੱਬਰ ਨਿਕਲੀ ਸੀ ਬੱਚਾ ਇਹਦਾ ਮਰ ਗਿਆ ਸੀ ਪਿਛਲਾ ਵਿਛੇਰਾ ਦਿੱਤਾ ਸੀ ਜੀ ਐਕਤੀ ਅਸੀਂ ਘਰ ਭਰਵਾਈਏ ਅਤੇ ਆਪਾਂ 25 ਤਰੀਕ ਦੀ ਸੂਈ ਹੈ ਜਿਹੜੀ ਵਿਛੇਰੀ ਦਿੱਤੀ ਹੈ ਹਾਂਜੀ ਵਿਛੇਰੀ 25 ਤਰੀਕ ਦੀ 25 ਤਰੀਕ ਨੂੰ ਇਹ ਸੂਈ ਸੀ ਹਾਂਜੀ ਤੇ ਵਿਛੇਰੀ ਹੈ ਮਗਰ ਇਹ ਸਾਡੇ ਘਰ ਮਾਸ਼ਾਅੱਲਾ ਇਹ ਘਰ ਦੀ ਵਿਛੇਰੀ ਹੈਗੀ ਜੇ ਔਰ ਹੁਣ ਇਹਨਾਂ ਦਾ ਇਹਨਾਂ ਨੇ ਜਿਹੜਾ ਅੱਛਾ ਇੱਕ ਹੋਰ ਤੁਸੀਂ ਦੱਸੋ ਮਾਸ਼ਾਅੱਲਾ ਜਿੰਨੇ ਤੁਸੀਂ ਘੋੜੀਆਂ ਲਈਆਂ ਜੇ ਸਾਰੀਆਂ ਤੁਸੀਂ ਆਪਣੀ ਜਿਹੜੀ ਨਾ ਇੱਕ ਬੜੀ ਅੱਛਾ ਕੰਮ ਕਰ ਰਿਹਾ ਜੀ ਇੱਕ ਵਰਕ ਕਰ ਰਿਹਾ ਜੀ ਕਿ ਸਾਰੀਆਂ ਘੋੜੀਆਂ ਨੂੰ ਖੁਦ ਜਿਹੜਾ ਉਹ ਬਰੀਡ ਆਪਣੀ ਤਿਆਰ ਕਰ ਰਿਹਾ ਜੇ ਔਰ ਜਾਨਵਰਾਂ ਦੀ ਅਫਜ਼ਾਇਸ਼ ਔਰ ਉਹਨਾਂ ਦੀ ਨਸਲ ਅੱਗੇ ਵਧਾ ਰਿਹਾ ਜੇ ਇਹ ਤੁਹਾਨੂੰ ਸ਼ੌਕ ਕਿੱਥੋਂ ਪੈ ਗਿਆ ਕਿ ਘੋੜੀਆਂ ਲਵੋ ਅਤੇ ਉਹਨਾਂ ਦੇ ਇਹ ਜਿਹੜਾ ਬੱਚੇ ਵੀ ਅੱਗੇ ਵਧਾਓ ਅਤੇ ਅੱਗੇ ਨਸਲ ਵਧਾਓ ਇਹ ਤੁਹਾਨੂੰ ਬਚਪਨ ਤੋਂ ਹੀ ਇਹ ਸ਼ੌਕ ਹੈਗਾ ਸੀ ਬਚਪਨ ਤੋਂ ਸ਼ੌਕ ਹੈ ਸਾਨੂੰ ਘੋੜੀ ਘਰ ਸਵਾਨ ਦਾ ਜ਼ਿਆਦਾ ਸ਼ੌਕ ਹੈ ਕੋਈ ਵਪਾਰ ਦਾ ਵੀ ਏਡਾ ਨਹੀਂ ਹੈ ਅਤੇ ਨਾਲੇ ਅਸੀਂ ਹੈ ਵੀ ਗੁੱਜਰ ਪੁੱਤਰ ਹਾਂ ਅਤੇ ਸ਼ੌਕ ਵੀ ਹੈ ਸਾਡਾ ਅਤੇ ਵੇਚਣ ਵੁਚਣ ਦਾ ਇਹ ਨਹੀਂ ਕਿ ਅਸੀਂ ਕਾਰੋਬਾਰ ਵਾਸਤੇ ਵਧਾ ਰਹੇ ਹਾਂ ਕਿ ਬੱਚੇ ਵੇਚਾਂਗੇ ਨਹੀਂ ਸਿਰਫ ਸ਼ੌਂਕ ਲਈ ਰੱਖੇ ਨੇ ਘੋੜੀਆਂ ਚਲੋ ਰੱਖੀਆਂ ਨੇ ਸੁਣਦੀਆਂ ਨੇ ਸੋਹਣੀਆਂ ਲੱਗਦੀਆਂ ਨੇ ਬੱਚੇ ਫਿਰਦੇ ਪਿੱਛੇ ਪੈਦਾਵਾਰ ਵੱਧਦੀ ਹੈ ਘਟਾਉਣੀ ਨਹੀਂ ਚਾਹੀਦੀ ਕੋਈ ਵੀ ਨਸਲ ਹੈ ਪੈਦਾਵਾਰ ਵਧਾਉਣੀ ਚਾਹੀਦੀ ਹੈ ਅੱਛਾ ਸੁਵਿਆਨ ਬਾਈ ਇੱਕ ਬੜਾ ਅਹਿਮ ਸਵਾਲ ਹੈਗਾ ਉਹ ਸਵਾਲ ਇਹ ਹੈਗਾ ਕਿ ਸਾਡੇ ਮੁਲਕ ਦੇ ਵਿੱਚ ਘੋੜੇ ਦੀ ਜਿਹੜੀ ਪੈਦਾਵਾਰ ਹੈ ਉਹਦੇ ਉੱਤੇ ਖਾਸ ਤਵੱਜੋ ਨਹੀਂ ਦਿੱਤੀ ਜਾਂਦੀ ਇੱਥੋਂ ਤੀਕਰ ਕਿ ਅਗਰ ਮੁਹੱਲੇ ਦੇ ਵਿੱਚ ਵੀ ਕਿਸੇ ਨੂੰ ਕਹੀਏ ਨਾ ਜਨਾਬ ਮੈਂ ਘੋੜਾ ਲੈ ਕੇ ਆਊਂ ਅਤੇ ਉਹ ਮੇਰਾ ਖਿਆਲ 4 ਦਿਨ ਉਹਨੂੰ ਉਂਝ ਨਹੀਂ ਬੁਲਾਉਂਦਾ ਉਹ ਕਹਿੰਦਾ ਯਾਰ ਇਹ ਕੀ ਕਰਨ ਲੱਗਿਆ ਮੱਝ ਲਾਇਆ 2 ਕਿਲੋ ਦੁੱਧ ਦੇਗੀ ਇਹਦਾ ਐਵੇਂ ਤੂੰ ਲਿੱਦ ਚੱਕੇਗਾ ਤਾਂ ਤੈਨੂੰ ਸ਼ਰਮ ਨਹੀਂ ਆਉਂਦੀ ਉਹ ਮੇਰਾ ਖਿਆਲ ਹੈ ਕਿ ਪੂਰੇ ਮੁਹੱਲੇ ਦੇ ਵਿੱਚ ਉਹਦੇ ਨਾਲ ਨਾ ਇੱਕ ਜਿਵੇਂ 57 ਵਾਲਾ ਸੀਨ ਹੁੰਦਾ ਨਾ ਉਹ ਸ਼ੁਰੂ ਹੋ ਜਾਂਦਾ ਅਤੇ ਤੁਸੀਂ ਇਹਦੇ ਬਾਰੇ 'ਚ ਕੀ ਕਹੋਗੇ ਅਤੇ ਮੈਸੇਜ ਕੀ ਦੇਵੋਗੇ ਕਿ ਕਿਆ ਅਸੀਂ ਇਹਦੇ ਉੱਤੇ ਵਰਕ ਕਰਕੇ ਜਾਂ ਸਾਨੂੰ ਕਿਉਂ ਸਹੂਲਤਾਂ ਦਿੱਤੀਆਂ ਜਾਵਣ ਅਤੇ ਕਿਆ ਅਸੀਂ ਇਹਦੇ 'ਤੇ ਵਰਕ ਕਰਕੇ ਅਸੀਂ ਵੀ ਆਪਣੇ ਪਾਕਿਸਤਾਨ ਦਾ ਨਾਂ ਰੋਸ਼ਨ ਕਰ ਸਕਦੇ ਹਾਂ
बिल्कुल कर सकने आ। दूसरे मुल्क ने साडे मसाए ने सारे यही कारोबार भी करते ने, ब्रीडिंग का काम भी करते ने, वैसे भी नेज़ाबाजी सारे पैसे वास्ते भी करते ने, कई वैसे शौक वास्ते भी करते ने। बरल कारोबार बधाना चाहिए है, कारोबार के तरीके नाल भी, वैसे शौक के तरीके नाल भी। असी तो वैसे कारोबार नहीं, साडा तो शौक है, चाहे असी 10 रखिए 20 रखिए, असी शौक वास्ते रखी ने। ए जड़े लोग आते फिरते ने खर्चे खुर्चिया का, इन्हों उंज भी रखना सुभाव है, गाजी मरद है, रखना सुभाव है, गुनाह नहीं है। जिस तरह तुम हूँ मझा ने दुध वास्ते रखते ने लोग, तो ये चलो दुध नहीं दिनिया तो चलो बच्चिया पियादियाँ, ये भी रखना सुभाव है, गुनाह तो कोई नहीं है। नहीं वैसे जी पहले मैं गल की है कि महल के अगर किसी को मशवरा ले गया तो तुम कोई भी मशवरा नहीं, ये नहीं देगा भी तू कूड़ा लाया। सानू बस अपनी अपनी सोच है, मेरे को तकरीबन 35-40 मझा सन पिछली पहली तरीक दे मैं वेचिया ने। अच्छा, बस वो साडा कारोबार सी, साडा शौक है, नहीं असी वेचिया, वो वेच छड़िया ने टोटली। मैं एक दो मझ रखी है सिर्फ, बगैर सारिया वेच छड़िया ने, शौक है। वाकई जेडे पिंडा थावां वाले जिथे भी रहने सानू भी लोग आते हैं, वो तुसी 3.5 लाख का घोड़ा ले आंदा, तुसी 2 मझा ले आंदे 3.5 लाख दियाँ, वो चंगिया सन। बस लोगों को की पता, वो सानू पता है, मैं आपे इन्हों नवाना वा, आपे मैं सारा काम इन्हों करना, अपनी अपनी सोच होंगी है। मैं मुलाजम तो रहा ही नहीं है, मैं आपे थोड़े सामने नवाना भी हाँ, सारे काम राशन मैं आपे पाना इन्हों, तो जो फिर नाले काम भी उ हों जो बंदा आपे शौक न करे, साढ़े दिल के जनून है वो वजह न। जे असी आखिए नौकर तो नौकर नहीं है, इस तरह जानवर सामभ भी नहीं सकते। जनाब जे नवे शौकीन हजरात ने जे अपने दिल के शौक लैके बैठे जे, उन्होंने की मैसेज देवोंगे? बेहतरीन शौक है, बच्चे जेडे हूँ पैदावार है, आजादी लभना लभदे ने, कि अजकल साढ़े नशे वाला काम टुरे हर घर के सारे बच्चे, जेडे एक बच्चा कोई सही होएगा 10 बच्चे नशे ही ने, तो वजह ना असी तो अपने बच्चों भी शौक पाना चाहते हैं कि इस यारे लगे रहन, सुबह उठ के इन्हों नवान, वंडा शंडा पान, इस चक्कर च ना जा उस पासे, ना किसी नाल बहन ना खलोन। असी हूँ तो अपने डेरे के घोड़े नवाई देने सुबह, इन्हों 10-12 बजे तक इन्हों की खिदमत करी दी है, फिर को 2 घंटे रेस्ट करी दी है। बाहर जाने का मौका ही नहीं लभदा, ना कि बाहर जाइए, किसी को बहिदा ही नहीं है। लो जी सुफियान भाई, माशाल्लाह तुहाडे नाल मुलाकात करके और तुहाडे डेरे का महमूद गुजर साहब का जिहड़ा डेरे विजिट करके मैनूं बहुत खुशी हुई है। और जिहड़े मेरे दोस्त माशाल्लाह दुनिया के किहड़े किहड़े कोने ते मेरे परदेसी दोस्त जिहड़े ने अपने मुल्कां दे विच बैठे ने, दूसरे मुल्कां च बैठे ने, तो इंशाल्लाह ये वीडियो वेख के लाजमी खुश होवणगे। तो मैनूं जिहड़े कहिंदे आ जिहड़े तुहाडे फौजी ने इन्हां दे चेहरे मैनूं वेख के ने अंदाजा हो रहा कि वह भी कह रहे हैं जी जरा साडा भी नाम लवो, तो जरा घोड़िया की तो फौज बना ली, तो जे फौजी ने इन्हों का भी नाम जे अगर ना लगे तो सुफियान भाई ये जरा ना वो इन्होंने नाल जरा ना वो इंसाफ नहीं होगा। अपने फौजी का भी तारफ कराओ, मुकम्मल नाम वगैरह दसो कि इन्हों का की तारफ है। जी बिल्कुल, तारफ क्यों नहीं कराना है, भांज है तो हमाद गुजर ही नाँ है, हमाद गुजर, हमाद गुजर, ठीक है, तो सारे गुजर ही ने, यानी कि हमाद गुजर इन्होंने तो भी जी घोड़े ना घोड़ा लवर है जे तुम प्यार करने वाले जे, और जिन्ना इन्होंने शौक है उन्ना ही तो शौक है जी। बिल्कुल, असं भी घोड़े ना प्यार करने, तुम की मैसेज देना चाहोगे नवे जो नौजवानों? असं जे अपने दिल में ख्वाहिश रखते हैं जानवर रखन की, कोई का खर्चा नहीं जी है, सिर्फ प्यार के भुखे होंगे ने जानवर, ये जिन्ना तुम प्यार करोगे इन्ना थोड़े नाल करेंगे। जी तुम आ दौ जी घोड़ा रखना औखा काम है, तो कोई औखा नहीं है, आसान जहा काम है, एड्डी मुश्किल वाली गल को नहीं, यानी कि औखा तो सिर्फ ये है कि उन्होंने देन के औखियाई है, उंज इन रखनी सिखाई है। बिल्कुल, लो जी बड़ी मेहरबानी, बहुत शुक्रिया तुहाडे नाल मुलाकात करके जनाब, इंशाल्लाह बहुत अच्छा लग्या। लो जी दूसरे नंबर से यह माशाल्लाह इन बारे से दसो जी, निका फौजी है, निका फौजी है, असीं फोरमैन बनाया है, सुबह गुआंढी है साडा जी, तो छोटा वीर भी है, भरा भी है, तो ये सुबह उठद ही इन्हों साढ़े नाल उठना, इन्हें आके दरवाज़ा मेरा खड़का, चलो जी घोड़े बहर लैके चलीए। माशाला, यानी कि यह भी घोड़िया के नाल प्यार करने वाला है, ये भी इस फौज का हिस्सा है, शौक ये दिल च भी इन्ना शौक है, सुबह मेरे उठन तो पहलू बुआ दरवाज़ा खड़का। तेन भी शौक है की ना कि तेरा? फजल अब्बास। फजल अब्बास कि शौक है?
ਬੜਾ ਹੀ ਸ਼ੌਕ ਹੈ। ਦਿਲ ਕਰਦਾ ਮੈਂ ਵੀ ਘੋੜਾ ਭਜਾਵਾਂ ਜਿਵੇਂ ਭਾਈ ਉਹਦੇ ਭਜਾਉਂਦੇ ਨੇ, ਅਤੇ ਇਵੇਂ ਮੇਰੀ ਵੀ ਇੱਕ ਨਿੱਕੀ ਜਿਹੀ ਬਛੇਰੀ ਹੋਵੇ ਅਤੇ ਮੈਂ ਵੀ ਉਹਨੂੰ ਚਰਾਇਆ ਕਰਾਂ ਅਤੇ ਲਿਜਾਇਆ ਕਰਾਂ। ਹੈਂ ਵੱਡਾ ਹੋ ਕੇ ਘੋੜਾ ਰੱਖੇਗਾ ਤੁਸੀਂ? ਹਾਂਜੀ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਅੱਲਾਹ ਤਾਲਾ ਤੈਨੂੰ ਸਿਹਤ ਦੇਵੇ ਅਤੇ ਇਨਸ਼ਾਅੱਲਾ ਵੱਡਾ ਹੋ ਕੇ ਤੈਨੂੰ ਘੋੜਾ ਰੱਖਣ ਦੀ ਤੌਫੀਕ ਦੇਵੇ। ਲਓ ਜਨਾਬ, ਇਹਨਾਂ ਦੱਸੋ, ਤਾਰਫ ਕਰੋ। ਇਹ ਵੀ ਭਾਂਜਾ ਆ ਵੀ ਸਾਡਾ ਜੀ, ਅਤੇ ਇਹਨਾਂ ਨੂੰ ਵੀ ਬੜਾ ਸ਼ੌਕ ਹੈ ਇਸ ਵਾਸਤੇ। ਸੁਬਹਾ ਜਿਹੜੇ ਜਿੰਨੇ ਵੀ ਆ ਛੋਟੇ ਬੱਚੇ ਨੇ ਇਹਨਾਂ ਨੂੰ ਮੈਂ, ਵੱਡਾ ਮੇਰੇ ਕੋਲ ਇੱਕ ਦੋ ਹੀ ਪੀਸ ਹੈ, ਅਤੇ ਦੂਸਰੇ ਜਿਹੜੇ ਬੱਚੇ ਹੀ ਨੇ ਮੈਂ ਇਹਨਾਂ ਨੂੰ ਜਿਹੜਾ ਨਾ ਲੈ ਕੇ ਨਾਲ ਲਾ ਕੇ ਘੋੜੇ ਮੈਂ ਆਪੇ ਫੜ ਲੈਂਦਾ। ਘੋੜੀਆਂ ਜ਼ਰਾ ਸੀਲ ਸਾਹੂ ਨੇ, ਉਹ ਇਹਨਾਂ ਨੂੰ ਫੜਾ ਕੇ ਅਤੇ ਬਾਹਰ ਇਹਨਾਂ ਦੇ ਵਾਕ ਵੂਕ ਵਾਸਤੇ ਇਹਨਾਂ ਨੂੰ ਮੈਂ ਲੈ ਕੇ ਜਾਂਦਾ ਜੀ। ਠੀਕ ਹੋ ਗਿਆ। ਲਓ ਜੀ, ਇਹ ਵੀ ਭਰਾ ਹੀ ਹੈ ਸਾਡਾ, ਇੱਥੇ ਇਹ ਮੱਝਾਂ ਰੱਖੀਆਂ ਨੇ ਇਹਨਾਂ ਨੇ, ਮੱਝਾਂ ਚਾਰਨ ਡੇ ਸਨ ਅਤੇ ਕਹਿੰਦਾ ਮੈਨੂੰ ਘੋੜੀ ਫੜਾਓ। ਗੁੱਜਰ ਭਰਾ ਹੈ ਅਤੇ ਇਹਨੂੰ ਸ਼ੌਕ ਹੈ, ਅਤੇ ਤੁਸੀਂ ਇਹਨਾਂ ਜਿਹੜੇ ਬੱਚੇ ਨਹੀਂ ਵੀ ਰੱਖ ਸਕਦੇ ਉਹਨਾਂ ਦਾ ਸ਼ੌਕ ਪੂਰਾ ਕਰਾ ਰਿਹਾ? ਸ਼ੌਕ ਪੂਰਾ ਕਰਾ ਰਿਹਾ ਉਹ, ਇਹਨਾਂ ਦੀਆਂ ਇੱਧਰ ਕੈਮਰਾ ਵਿਖਾਓ ਤੁਸੀਂ, ਇਹ ਮੱਝਾਂ ਚਾਰਨ ਡਿਆ ਸੀ। ਠੀਕ ਹੈ। ਅਤੇ ਆਇਆ ਆਪਣੀਆਂ ਮੱਝਾਂ ਛੱਡ ਕੇ ਅਤੇ ਘੋੜੀਆਂ ਮੈਨੇ ਆ ਗਏ, ਮੱਝਾਂ ਛੱਡ ਕੇ ਅਤੇ ਆ ਗਿਆ, ਕਹਿੰਦਾ ਮੈਂ ਘੋੜੀ ਫੜ ਕੇ ਅਤੇ। ਕੀ ਨਾਮ ਬੇਟਾ ਤੇਰਾ? ਰਮਜ਼ਾਨ। ਰਮਜ਼ਾਨ, ਸ਼ੌਕ ਹੈਗਾ ਤੈਨੂੰ ਵੀ ਘੋੜੀਆਂ ਦਾ? ਹਾਂਜੀ। ਚਲੋ ਅੱਲਾ ਪਾਕ ਜੀ, ਵੱਡਾ ਹੋਵੇਗਾ ਤਾਂ ਮੱਝਾਂ ਦੇ ਨਾਲ ਅੱਬੇ ਨੂੰ ਕਹਿੰਦੇ ਘੋੜੀ ਵੀ ਮੈਂ ਲੈ ਦੇ ਜੀ। ਜਨਾਬ ਭਾਈ ਹੈ ਮੇਰਾ ਅਤੇ ਬਲਾਵਲ ਗੁੱਜਰੀ ਦਾ ਨਾਂ ਹੈ ਜੀ, ਅਤੇ ਇਹਨਾਂ ਨੂੰ ਵੀ ਐਪ ਇੱਦਾਂ ਛੱਡਦੇ ਨੇ। ਕੀ ਮੈਸੇਜ ਦਿਓਗੇ ਜਨਾਬ ਨਵੀਂ ਨਸਲ ਨੂੰ? ਕੀ ਮੈਸੇਜ ਦਿਓਗੇ ਜਿਹੜੇ ਸ਼ੌਕੀਨ ਮੁੰਡੇ ਨੇ ਜਾਂ ਸੋਚ ਰਹੇ ਨੇ ਹਾਲੇ ਮਾਇੰਡ ਦੇ ਵਿੱਚ ਘੋੜੀ ਰੱਖਣ ਦੇ ਬਾਰੇ, ਉਹਨੂੰ ਕੀ ਮੈਸੇਜ ਦਿਓਗੇ? ਡਰੋ ਜਾਂ ਕਿ ਛੱਡ ਦਿਓ ਜਾਂ ਲਵੋ? ਅਸੀਂ ਤਾਂ ਇਹ ਮੈਸੇਜ ਦਿਆਂਗੇ ਕਿ ਘੋੜਿਆਂ ਦੀ ਨਸਲ ਵਧਾਓ, ਕੋਈ ਚੰਗੀ ਨਸਲ ਦਾ ਬਲੀਡਰ ਲਿਆਓ, ਕਿਉਂਕਿ ਇਹਨਾਂ ਨੂੰ ਰੱਖਣਾ ਸਵਾਬ ਵੀ ਹੈ ਅਤੇ ਗਾਜ਼ੀ ਮਰਦੇ ਨਾਲੇ। ਅਸੀਂ ਆਪੇ ਘੋੜਾ ਰੱਖਿਆ ਹੋਇਆ ਅਤੇ ਇਨਸ਼ਾਅੱਲਾ ਹੋਰ ਵੀ ਰੱਖਾਂਗੇ। ਠੀਕ ਹੋ ਗਿਆ। ਕੀ ਨਾਮ ਕੀ ਜਨਾਬ ਤੁਹਾਡਾ ਦੁਬਾਰਾ? ਮੇਰਾ ਨਾਮ ਬਲਾਵਲ ਗੁੱਜਰ। ਬਲਾਵਲ ਗੁੱਜਰ, ਲਓ ਜੀ ਆਇਆ ਸੀ ਸਾਡੇ ਨਾਲ ਜੀ ਬਲਾਵਲ ਗੁੱਜਰ, ਅਤੇ ਮਾਸ਼ਾਅੱਲਾ ਫਿਰ ਤੁਹਾਡਾ ਦੂਸਰੇ ਇੱਕ ਮੁੰਡਾ ਮਾਸ਼ਾਅੱਲਾ ਬਹੁਤ ਖੂਬਸੂਰਤ, ਪੱਪੂ ਜਿਹਾ ਲੱਡੂ ਜਿਹਾ, ਅਤੇ ਇਹਦਾ ਨਾਮ ਵੀ ਦੱਸੋ ਜੀ। ਇਹਦੇ ਵਾਲ ਸਾਹਿਬ ਦਾ ਵੀ ਪੱਪੂ ਹੀ ਨਾਂ ਹੈ ਅਤੇ ਇਹ ਪਤਰੀਆ ਸਾਡਾ, ਅਤੇ ਇਹਨੂੰ ਵੀ ਬੜਾ ਸ਼ੌਕ ਹੈ ਘੋੜੇ ਘੋੜਿਆਂ ਦਾ, ਪਤਾ ਲੱਗ ਗਿਆ ਨਾ। ਇਹ ਸੁਬਹਾ ਸੁਬਹਾ ਆ, ਜਿੰਨੇ ਵੀ ਛੋਟੇ ਬੱਚੇ ਨੇ ਸੁਬਹਾ ਸੁਬਹਾ ਉੱਠ ਕੇ ਮੇਰੀ ਹਵੇਲੀ ਦਾ ਦਰਵਾਜ਼ਾ ਖੜਕਾਣਗੇ, ਚਲੋ ਉੱਠੋ ਘੋੜੇ ਬਾਹਰ ਲੈ ਕੇ ਚਲੀਏ। ਘੋੜੇ ਬਾਹਰ ਲੈ ਕੇ ਚਲੀਏ। ਕਿੰਨਾ ਕੁ ਸ਼ੌਕ ਹੈ ਬੇਟਾ ਤੈਨੂੰ? ਬੜਾ ਸ਼ੌਕ। ਬੜਾ ਸ਼ੌਕ ਹੈ ਅਤੇ ਘੋੜੀ ਭਜਾਉਣ ਦਾ ਸ਼ੌਕ ਹੈ? ਵੈਸੇ ਕਿਤੇ ਭਜਾਈ ਵੀ ਇੱਕ ਕੋਈ ਭਜਾਉਂਦੇ ਭਜੂਦਾ ਨਹੀਂ ਵੈਸੇ ਇਹਨਾਂ ਨੇ, ਮੈਂ ਜਿਹੜੀਆਂ ਘੋੜੀਆਂ ਨੇ ਸੀਲ ਸਾਹੂ ਫੜਾ ਦਿੰਦਾ ਅਤੇ ਘੋੜੇ ਆਪੇ ਜ਼ਰਾ ਫੜ ਲਈਦੇ ਨੇ ਜੀ। ਠੀਕ ਹੋ ਗਿਆ, ਅੱਗੇ ਚਲੋ ਜਨਾਬ ਜੀ। ਇਹ ਫੌਜੀ ਦਾ ਨਾਂ? ਇਹ ਫੌਜੀ ਮਨੀਪ ਗੁੱਜਰ ਇਹਦਾ ਨਾਂ ਜੀ, ਅਤੇ ਇਹ ਵੀ ਭਾਂਜਾ ਹੀ ਹੈ ਜੀ, ਅਤੇ ਇਹਨਾਂ ਨੂੰ ਸ਼ੌਕ ਸ਼ੌਕ ਹੈ, ਸਾਰੇ ਬੱਚਿਆਂ ਨੂੰ ਇੱਕੋ ਜਿਹਾ ਸ਼ੌਕ ਹੈ, ਸਾਰੇ ਇਕੱਠੇ ਹੋ ਕੇ ਜਿਹੜੇ ਨੇ ਸੁਬਹਾ ਸੁਬਹਾ ਆ ਜਾਂਦੇ ਨੇ, ਚਲੋ ਜੀ ਦਰਵਾਜ਼ਾ ਖੜਕਾਉਂਦੇ ਨੇ ਚਲੀਏ ਜੀ ਜੀ। ਜਿਸ ਦਿਨ ਮੇਰੀ ਨਾਂ ਵੀ ਸਲਾਹ ਆਇਆ ਧੱਕੇ ਨਾਲ ਆਉਂਦੇ ਨੇ ਲੈ ਕੇ ਚੱਲੀਏ ਬਾਹਰ ਘੋੜੇ ਜੀ। ਠੀਕ ਹੋ ਗਿਆ, ਅਤੇ ਲਓ ਜਨਾਬ ਅੱਗੇ ਆਓ ਜੀ। ਇਹ ਜਨਾਬ ਸਕਲੈਨ ਗੁੱਜਰੀ ਦਾ ਨਾਂ ਹੈ, ਉਹਦਾ ਭਿੰਡਰ ਭਿੰਡਰ ਇਹਨੂੰ ਆਉਂਦੇ ਨੇ ਜੀ ਜੀ, ਅਤੇ ਕੱਦ ਮਾਸ਼ਾਅੱਲਾ ਇਹਦਾ ਵੇਖ ਲਓ, ਘੋੜੇ ਨਾਲ ਉੱਚਾ ਹੈ। ਕਿਹੜਾ ਘੋੜਾ ਲੈਣਾ ਚਾਹੀਦਾ? ਇੱਡਾ ਘੋੜਾ ਆਇਆ ਸੀ ਸਾਡੇ ਕੋਲ, ਬਸ ਕੋਈ ਦੋਸਤ ਮੇਰੇ ਕੋਲ, ਮੈਨੂੰ ਇੱਕ ਘੋੜਾ ਪਸੰਦ ਸੀ ਉਹਨਾਂ ਨੇ ਵੇਚ ਦਿੱਤਾ, ਉਹ ਦੋਸਤ ਸੀ ਉਹ ਲੈ ਗਿਆ ਬਸ, ਅਤੇ ਹੁਣ ਲਿਆਵਾਂਗੇ ਮਜ਼ੀਦ, ਹੁਣ ਘੋੜਾ ਜਿਹੜਾ ਨਾ ਇਹਦੇ ਕੱਦ ਜਿੱਡਾ ਹੀ ਲਿਆਵਾਂਗੇ ਜਿੱਦਾਂ ਇਹਦਾ ਕੱਦ ਹੈ ਮਾਸ਼ਾਅੱਲਾ, ਅਤੇ ਇਹਨੂੰ ਵੀ ਸ਼ੌਕ ਸ਼ੌਕ ਚੰਗਾ ਹੈ, ਹੁਣ ਬਾਹਰ ਦੀਆਂ ਤਿਆਰੀਆਂ 'ਚ, ਅਤੇ ਕਹਿੰਦਾ ਮੈਂ ਹੁਣ ਚਲੋ ਵੀਜ਼ਾ ਲੱਗ ਗਿਆ। ਕਿੱਧਰ ਕਿੱਧਰ ਜਾਣ ਦਾ ਇਰਾਦਾ ਹੈਗਾ? ਇਹ ਜਪਾਨ ਜਾ ਰਿਹਾ। ਮਾਸ਼ਾਅੱਲਾ ਮਾਸ਼ਾਅੱਲਾ, ਅਤੇ ਲਓ ਜੀ ਕੀ ਮੈਸੇਜ ਦੇਵੋਗੇ ਜੀ? ਮੈਸੇਜ ਇਹ ਦੇਵਾਂਗੇ ਭਾਈ ਜਾਨ, ਘੋੜੇ ਰੱਖੇ ਕਰੋ, ਘੋੜਿਆਂ ਦਾ ਸ਼ੌਕ ਬਹੁਤ ਅੱਛਾ ਹੈ। ਠੀਕ ਹੈ, ਅਤੇ ਮੈਨੂੰ ਤਾਂ ਕਾਫੀ ਸ਼ੌਕ ਹੈ, ਮੈਂ ਜਦੋਂ ਸੜਕ 'ਤੇ ਜਾਂਦਾ ਵਾ ਨਾ, ਘੋੜਾ ਮੇਰੇ ਕੋਲ ਟੁਰਨ ਵਾਲਾ ਸੀ, ਅਤੇ ਮੈਂ ਲੈ ਕੇ ਜਾਂਦਾ ਤਾਂ ਸੋਹਣਾ ਲੱਗਦਾ ਸੀ ਟੁਰਦਾ, ਲੋਕ ਵਹਿੰਦੇ ਹਨ ਕਹਿੰਦੇ ਸੀ ਵਾਕਈ ਜਾਨਵਰ ਟੁਰਦਾ ਹੋਇਆ, ਮੈਨੂੰ ਤਾਂ ਘੋੜੇ ਨਾਲ ਬੜਾ ਪਿਆਰ ਹੈ, ਮੈਨੂੰ ਬਹੁਤਾ ਸ਼ੌਕ ਹੈ ਟੋਰੇ ਵਾਲੇ ਜਾਨਵਰ ਦਾ, ਟੋਰੇ ਵਾਲਾ ਜਾਨਵਰ ਰੱਖਿਆ ਹੋਵੇ, ਦੁਨੀਆ ਵਹਿੰਦੀ ਹੋਵੇ, ਜਾਨਵਰ ਟੁਰਦਾ ਹੋਵੇ, ਉਹਨੂੰ ਬੰਦਾ ਸਾਂਭਦਾ, ਉਹਦੀ ਸੇਵਾ ਕਰਦਾ ਹੋਵੇ, ਦੁੱਖ ਨਹੀਂ ਹੁੰਦਾ, ਉਹ ਦੱਸਦਾ ਆਪਣਾ ਕਰਕੇ ਜਦੋਂ ਸੜਕ 'ਤੇ ਟੁਰਦਾ, ਫਿਰ ਦੱਸਦਾ ਆਪਣਾ ਆਵੇ ਮੈਨੂੰ ਮੇਰੇ ਮਾਲਕ ਨੇ ਪਾਇਆ ਹੋਵੇ, ਅਤੇ ਇਹ ਮਾਸ਼ਾਅੱਲਾ ਜਾਨਵਰ ਜਿਹੜਾ ਨਾ, ਜੋ ਤੁਸੀਂ ਪਾਓਗੇ ਦੱਸੇਗਾ ਤੁਹਾਨੂੰ। ਠੀਕ ਹੈ, ਇਹ ਰੱਖਣੇ ਚਾਹੀਦੇ ਨੇ ਘੋੜੇ, ਘੋੜੇ ਰੱਖਣ ਵਾਲਾ ਕੰਮ ਮਾੜਾ ਨਹੀਂ ਹੈ, ਅਤੇ ਹੁਣ ਜਦੋਂ ਲੋਕ ਪਏ ਆਉਂਦੇ ਨੇ ਜੀ ਇਹ ਨਵਾਬੀ ਸ਼ੌਕ ਹੈ, ਨਵਾਬੀ ਸ਼ੌਕ ਹੈ, ਅਤੇ ਹਰ ਬੰਦਾ ਨਹੀਂ ਜਿਹੜਾ, ਚਲੋ ਮਾੜਾ ਮਜ਼ਦੂਰ ਆਦਮੀ ਨਹੀਂ ਰੱਖ ਸਕਦਾ, ਠੀਕ ਹੈ, ਚਲੋ ਜਿਹਨੂੰ ਸ਼ੌਕ ਹੈ ਉਹ ਤਾਂ ਰੱਖ ਹੀ ਲੈਂਦਾ, ਫਿਰ ਵੀ ਇਹ ਗੱਲ ਨਹੀਂ ਕਹੀ ਜਾਂਦੀ ਸ਼ੌਕ ਦਾ ਕੋਈ ਮੁੱਲ ਨਹੀਂ ਹੈ ਵੀ। ਠੀਕ ਹੈ, ਜਿਹਨੂੰ ਸ਼ੌਕ ਹੈ ਉਹ ਰੱਖਦਾ ਹੋਵੇ, ਭਾਵੇਂ ਇੱਕ ਰੱਖੇ ਭਾਵੇਂ ਜੋ ਮਰਜ਼ੀ ਵਛੇਰੀ ਰੱਖੇ ਰੱਖਦਾ, ਅਤੇ ਰੱਖਣੇ ਚਾਹੀਦੇ ਨੇ। ਸਾਡਾ ਤਾਂ ਇਹੀ ਮੈਸੇਜ ਹੈ ਜਨਾਬ, ਘੋੜੇ ਰੱਖੋ, ਸੋਹਣੇ ਰੱਖੋ, ਇਹਨਾਂ ਦੀ ਸੇਵਾ ਕਰੋ, ਇਹਨਾਂ ਨੂੰ ਪਾਓ ਅਤੇ ਨਸਲ ਵਧਾਓ, ਬੱਚੇ ਬਰੀਡ ਜਿਹੜੀ ਇਹਨਾਂ ਚੰਗੀ ਲਵੋ, ਅਤੇ ਰੱਖੋ ਦੇਸੀ ਅਸਲ।
ਅਸਲ ਦੇਸੀ ਜਿਹੜੀ ਬਰੀਡ ਹੈ ਨਾ ਉਹ ਬਹੁਤ ਅੱਛੀ ਬਰੀਡ। ਲਓ ਜਨਾਬ ਇੱਕ ਆਖਰੀ ਸਵਾਲ ਜਾਂਦੇ ਹੋਇਆਂ ਕਿ ਇਹ ਹੈਗਾ ਕਿ ਇਹ ਵੀਡੀਓ ਵੇਖਣ ਤੋਂ ਬਾਅਦ ਕੋਈ ਦੋਸਤ ਮੇਰਾ ਕੋਈ ਕਮੈਂਟ ਕਰ ਦਿੰਦਾ ਜਾਂ ਤੁਹਾਨੂੰ ਫੋਨ ਕਰਕੇ ਕਹਿ ਦਿੰਦਾ ਜਨਾਬ ਇਹ ਪਿਆਰ ਮੁਹੱਬਤ ਤੁਸੀਂ ਇੰਨਾ ਕੀਤਾ ਅਤੇ ਮੈਨੂੰ ਤਾਂ ਅੱਛੇ ਜਾਨਵਰ ਨਹੀਂ ਮਿਲ ਰਿਹਾ ਅਤੇ ਤੁਸੀਂ ਮੇਰੇ ਨਾਲ ਕੋਈ ਪਿਆਰ ਮੁਹੱਬਤ ਆ ਇੱਧਰ ਮੇਰੇ ਨਾਲ ਵੀ ਕਰੋ ਅਤੇ ਉਸ ਬਾਰੇ ਦੇ ਵਿੱਚ ਕਿਆ ਤੁਹਾਡਾ ਪਿਆਰ ਉੱਧਰ ਮੁੰਤਕਿਲ ਹੋ ਸਕਦਾ ਜਾਂ ਨਹੀਂ ਹੋ ਸਕਦਾ? ਕਿਉਂ ਨਹੀਂ, ਸੋ ਬਿਸਮਿਲਾ, ਜਦੋਂ ਵੀ ਕੋਈ ਬੰਦਾ ਆਏ ਅਸੀਂ ਪਿਆਰ ਕਰਨੇ, ਅਸੀਂ ਸ਼ੌਕ ਵਧਾਉਣਾ ਚਾਹੁੰਦੇ, ਅਸੀਂ ਘਟਾਉਣਾ ਨਹੀਂ ਚਾਹੁੰਦੇ। ਇਹ ਜਿਸ ਇਹ ਵਛੇਰਾ ਹੈ ਸਾਡੇ ਘਰ ਦਾ, ਇਹਦਾ ਪਿਓ ਵੀ ਮੈਂ ਸ਼ੌਕ ਵਾਸਤੇ ਬੰਦਿਆਂ ਨੂੰ ਦਿੱਤਾ ਹੈ ਅਤੇ ਵਾਪਸ ਨਹੀਂ ਲਿਆਂਦਾ ਅੱਜ ਦਿਨ ਤੱਕ। ਮਾਂ ਵੀ ਦਿੱਤੀ ਸੀ ਦੀ ਅਤੇ ਵਾਪਸ ਨਹੀਂ ਲਿਆਂਦੀ, ਉਹ ਚਲੋ ਮਰ ਗਈ, ਉਹਨਾਂ ਦੇ ਘਰ ਉਹਨਾਂ ਦੇ ਨਸੀਬ ਜਾਂ ਸਾਡੇ ਨਸੀਬ। ਅਤੇ ਜਿਹੜਾ ਵੀ ਭਰਾ ਸ਼ੌਕ ਕਰਨਾ ਚਾਹੁੰਦਾ, ਰੱਖਣਾ ਚਾਹੁੰਦਾ, ਵਧਾਉਣਾ ਚਾਹੁੰਦਾ, ਉਹਦੇ ਵਾਸਤੇ ਤੁਹਾਡੇ ਡੇਰੇ ਖੁੱਲ੍ਹੇ ਨੇ? ਡੇਰੇ ਖੁੱਲ੍ਹੇ ਨੇ, ਦਿਨੇ ਆਏ ਰਾਤੀ ਆਏ, ਉਹਨੂੰ ਅਸੀਂ ਜਾਨਵਰ ਦਾਂਗੇ, ਅਸੀਂ ਵੇਚਦੇ ਨਹੀਂ ਆ, ਵਪਾਰ ਨਹੀਂ ਕਰਦੇ, ਸ਼ੌਕ ਲਈ ਦੇ ਸਕਦੇ ਹਾਂ। ਜਿਹੜਾ ਜਾਨਵਰ ਵੀ ਉਹ ਆਖੇ ਸ਼ੌਕ ਲਈ ਪਾਲੇ, ਜਾ ਕੇ ਰੱਖੇ, ਉਹਨੂੰ ਸ਼ੌਕ ਵਧਾਏ, ਉਹਦੇ ਵਿੱਚ ਬਰੀਡ ਵਧਾਏ, ਉਹਨੂੰ ਸਵਾਏ, ਘੋੜੀ ਖੜਨੀ ਉਹਨੂੰ ਸਵਾਏ। ਲਓ ਜੀ, ਮਾਸ਼ਾਅੱਲਾ, ਬਹੁਤ ਅੱਛੀ ਗੱਲ ਤੁਸੀਂ ਕੀਤੀ ਹੈ ਅਤੇ ਨਾਜ਼ਰੀਨ ਮਾਸ਼ਾਅੱਲਾ ਇਹਨਾਂ ਨੇ ਬੜਾ ਅੱਛਾ ਪੈਗਾਮ ਵੀ ਦਿੱਤਾ, ਬੜੀਆਂ ਅੱਛੀਆਂ ਗੱਲਾਂ ਵੀ ਕੀਤੀਆਂ ਨੇ ਅਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਗਰ ਕੋਈ ਭਰਾ ਆਪਣਾ ਸ਼ੌਕ ਪੂਰਾ ਕਰਨਾ ਚਾਹੁੰਦਾ ਔਰ ਸ਼ੌਕ ਵਾਸਤੇ ਸਾਡੇ ਕੋਲ ਜਾਨਵਰ ਲੈ ਕੇ ਜਾਣਾ ਚਾਹੁੰਦਾ ਅਤੇ ਸਾਡੇ ਘਰ ਦੇ ਦਰਵਾਜ਼ੇ ਦੇ ਨਾਲ ਨਾਲ ਸਾਡੇ ਦਿਲ ਦੇ ਦਰਵਾਜ਼ੇ ਵੀ ਖੁੱਲ੍ਹੇ ਨੇ ਅਤੇ ਜਨਾਬ ਤੁਸੀਂ ਆ ਸਕਦੇ ਜੇ ਅਤੇ ਆਪਣੇ ਸ਼ੌਕ ਨੂੰ ਉਹ ਜਿਹੜਾ ਦਿਲ ਦੇ ਵਿੱਚ ਦਫਨ ਨਾ ਕਰੋ ਬਲਕਿ ਜ਼ਾਹਿਰ ਲੈ ਕੇ ਆਓ। ਅਤੇ ਜਨਾਬ ਬਹੁਤ ਮਿਹਰਬਾਨੀ, ਜਨਾਬ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੰਨਾ ਸਾਨੂੰ ਟਾਈਮ ਦਿੱਤਾ ਔਰ ਆਪਣੇ ਜਾਨਵਰ ਤੁਸੀਂ ਦਿਖਾਏ ਸਾਡੇ ਦੋਸਤਾਂ ਨੂੰ। ਉਮੀਦ ਕਰਦੇ ਹਾਂ ਕਿ ਵੀਡੀਓ ਸਾਡੇ ਨਾਜ਼ਰੀਨ ਨੂੰ ਬਹੁਤ ਅੱਛੀ ਅਤੇ ਪਸੰਦ ਆਈ ਹੋਵੇਗੀ ਅਤੇ ਜਨਾਬ ਜਾਂਦੀ ਦਫਾ ਆਪਣਾ ਜਿਹੜਾ ਨੰਬਰ ਸ਼ੇਅਰ ਕਰ ਦਿਓ ਤਾਂ ਕਿ ਅਗਰ ਕੋਈ ਮੁਸ਼ਾਵਰਤ ਕਰੇ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦਾ ਹੋਵੇ ਜਾਂ ਪਿਆਰ ਮੁਹੱਬਤ ਕਰਨਾ ਚਾਹੁੰਦਾ ਹੋਵੇ ਤਾਂ ਤੁਹਾਡੇ ਨਾਲ ਗੱਲਬਾਤ ਕਰ ਸਕੇ। ਜੀ ਜਨਾਬ, ਨੰਬਰ ਮੇਰਾ ਹੈ 03400264445 03400264445। ਇਹ ਮੇਰਾ ਨੰਬਰ ਹੈ ਅਤੇ ਜਿਹੜਾ ਵੀ ਭਰਾ ਸ਼ੌਕ ਕਰਨਾ ਚਾਹੁੰਦਾ, ਵੈਸੇ ਵੀ ਸ਼ੌਕ ਕਰਨ ਵਾਸਤੇ ਆਉਣਾ, ਵੇਖਣਾ ਚਾਹੁੰਦਾ, ਉਹ ਆ ਸਕਦਾ। ਸੋ ਬਿਸਮਿਲਾ, ਸੁਫੀਆਨ ਗੁੱਜਰ ਦਾ ਡੇਰਾ ਹੈ, ਮੇਰਾ ਨਾਂ ਹੈ ਵਾਲਾ ਸਾਹਿਬ, ਮੇਰੇ ਦਾ ਮਹਿਮੂਦ ਗੁੱਜਰ ਹੈ ਅਤੇ ਸੋ ਬਿਸਮਿਲਾ, ਜਿਸ ਟਾਈਮ ਮਰਜ਼ੀ ਆਏ, ਮੈਂ ਸਿਰਫ ਇਹਨਾਂ ਵਾਸਤੇ ਹੀ ਹਾਂ ਕਿ ਮੈਂ, ਮੈਨੂੰ ਹੋਰ ਕੋਈ ਕੰਮ ਨਹੀਂ, ਮੈਂ ਇਹਨਾਂ ਦੀਆਂ ਜਨਾਬ ਖਿਦਮਤਾਂ ਕਰਨੀਆਂ ਨੇ, ਮੈਂ ਕਿਤੇ ਨਹੀਂ ਜਾਂਦਾ, ਨਾ ਮੈਂ ਕਿਤੇ ਮੁਲਾਜ਼ਮ ਹਾਂ, ਮੈਂ ਨਾ ਕਿਤੇ ਨੌਕਰੀ ਕਰਨਾ। ਤੁਸੀਂ ਮੁਲਾਜ਼ਮ ਇਹਨਾਂ ਜੀ, ਅੱਲਾ ਨੇ ਤੁਹਾਨੂੰ ਮੁਲਾਜ਼ਮਤ? ਹਾਂਜੀ, ਅਸੀਂ ਇਹਨਾਂ ਦੇ ਹੀ ਨੌਕਰ ਹਾਂ, ਅਸੀਂ ਗੌਰਮੈਂਟ ਦੇ ਕੋਈ ਨੌਕਰ ਨਹੀਂ, ਅਸੀਂ ਇਹ ਘੋੜਿਆਂ ਦੇ ਨੌਕਰ ਹਾਂ। ਜਨਾਬ ਮਾਸ਼ਾਅੱਲਾ, ਤੁਸੀਂ ਸਾਰੀ ਵੀਡੀਓ ਦੇਖੀ ਔਰ ਪੂਰਾ ਜਿਹੜਾ ਸੈਟਅਪ ਵੀ ਉਹਨਾਂ ਦਾ ਦੇਖਿਆ, ਸੁਫੀਆਨ ਬਾਈ ਦਾ ਅਤੇ ਮਹਿਮੂਦ ਗੁੱਜਰ ਸਾਹਿਬ ਦਾ, ਅਤੇ ਜਨਾਬ ਸਾਰੇ ਜਾਨਵਰ ਵੀ ਤੁਹਾਨੂੰ ਅਸੀਂ ਦਿਖਾਤੇ ਨੇ, ਸਾਰਿਆਂ ਦੇ ਨਾਲ ਬੱਚਿਆਂ ਦੇ ਨਾਲ ਤਾਰਫ ਵੀ ਕਰਵਾ ਦਿੱਤਾ ਹੈ। ਉਮੀਦ ਕਰਨਾ ਇਨਸ਼ਾਅੱਲਾ ਤਾਲਾ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਇਨਸ਼ਾਅੱਲਾ ਇਸ ਤਰ੍ਹਾਂ ਦੀ ਵੀਡੀਓ ਦੁਬਾਰਾ ਇਨਸ਼ਾਅੱਲਾ ਤੁਹਾਡੇ ਲੈ ਕੇ ਖਿਦਮਤ ਵਿੱਚ ਹਾਜ਼ਰ ਹੋਵਾਂਗੇ। ਜਨਾਬ ਇਜਾਜ਼ਤ ਚਾਹਨਾ, ਜਨਾਬ ਇਜਾਜ਼ਤ ਤੋਂ ਪਹਿਲਾਂ ਉਹੀ ਪੈਗਾਮ ਇੱਕ ਵਾਰੀ ਜ਼ਰੂਰ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇਹ ਸ਼ੌਕ ਹੋਰ ਦੋਸਤਾਂ ਤੀਕਰ ਜ਼ਿਆਦਾ ਆ ਸਕੇ ਔਰ ਪਤਾ ਲੱਗੇ, ਔਰ ਸਾਡੇ ਚੈਨਲ ਨੂੰ ਵੀ ਅੱਗੇ ਲੈ ਕੇ ਆਓ ਤਾਂ ਕਿ ਮੈਨੂੰ ਵੀ ਹੌਸਲਾ ਅਫਜ਼ਾਈ ਮਿਲੇ ਔਰ ਮੇਰਾ ਚੈਨਲ ਵੀ ਗਰੋਥ ਕਰੇ। ਅਤੇ ਜਨਾਬ ਇਜਾਜ਼ਤ ਚਾਹੁੰਦੇ ਹਾਂ, ਇਨਸ਼ਾਅੱਲਾ ਫਿਰ ਮੁਲਾਕਾਤ ਹੋਵੇਗੀ। ਫੀ ਮਾਨੁੱਲਾ, ਅੱਲਾ ਹਾਫਿਜ਼। ਮੋਟਰਸਾਈਕਲ ਪਰਾਂ ਕਰ ਲਓ ਯਾਰ, ਉਰਾ ਲਿਆ ਉਰਾ ਲਿਆ ਪਹਿਲੋਂ ਘੋੜਿਆਂ ਦਾ ਦਿਲ ਕਰਨ ਡਿਆ, ਸਾਨੂੰ ਛੱਡਿਆ ਤਾਂ ਅਸੀਂ ਭੱਜੀ।